सत श्री अकाल दोस्तों, मेरा नाम है अरप्रीत, तुम देख रहे हो अप्लाई स्टडी वीज़ा एक और फ्रैश न्यू वीडियो जिथे आप आज फिर गल करांगे क्यूबिक रिलेटेड। क्योंकि जो मैंने प्रीवियस वीडियो पाई सी कि क्यूबिक दे पीपीआर रिक्वेस्ट आनी शुरू हो गई, बहुत सारे बच्चों ने उस वीडियो में बहुत ज़्यादा प्यार दिता, बहुत सारे क्वेश्चन भी आए बच्चों के मन के कि सर साड़ी तो पीपीआर रिक्वेस्ट आई नहीं। तो बहुत सारे बच्चों ने भी पूछा कि ऑडिट्स का की लाइक सिचुएशन है, जो कॉलेज से क्यूबिक दे लाइक कैनेडा कॉलेज, सीडीआई कॉलेज, एम कॉलेज, शॉ बिजनेस कॉलेज, कि इस जो कॉलेजेस ने इन्हों के जो ऑडिट्स वगैरह चल रहे थे उन्हों का की लाइक डिसीजन आया है, इस बारे भी अज आप इस वीडियो गल करांगे। तो कि बच्चों की पीपीआर रिक्वेस्ट आ रही है वो बारे भी अज आप इस वीडियो डिटेल में गल करांगे। लेकिन उस तो पहले जेकर तुम साडे चैनल अजे तक सबसक्राइब नहीं किया तो साडे यूट्यूब चैनल सबसक्राइब कर लो, प्लस बैल नोटिफिकेशन आइकन जरूर ऑन कर दो ताकि जो भी कोई असी नवी वीडियो पाईए तो सुन सब तो पहला जो नोटिफिकेशन है वो आ जाए। तो इस वीडियो में लाइक करो, प्लस अपने फ्रेंड्स एंड फैमिली मैंबर्स ना शेयर भी जरूर करो, जो भी कैनेडा स्टडी वीज़ा लिए अप्लाई करना चाहते हैं फ्यूचर के या फिर जिन्होंने किया भी होया तो उन्होंने भी थोड़ी बहुत गाइडेंस इस यूट्यूब चैनल तो मिल जाएगी। तो दोस्तों सब तो पहला गल करते हैं, जो काफ़ी सारे बच्चों ने क्वेश्चन पूछा सी कॉमेंट सैक्शन से, प्लस मैं कॉल्स भी आई हैं कि सर क्यूबिक दे विच जो ऑडिट्स चल रहे सी, खास करके ज़्यादातर बच्चे कैनेडा कॉलेज रिलेटेड पूछ रहे थे। कैनेडा कॉलेज के मैं दस दा जो ऑडिट्स से वो कंप्लीट हो चुके हैं फैब दे विच ही, उन्होंने रिपोर्ट भी सबमिट कर दी IRCC नूं, ते कुछ भी लाइक प्रॉब्लम नहीं है, बिल्कुल नॉर्मल है, PPR रिक्वेस्ट आ रही ने। जिदा कि मैं पहला पिछली वीडियो दे विच भी रखा सी कि कैनेडा कॉलेज दियां PPR रिक्वेस्ट आ रही ने, बट फिर बहुत सारे बच्चे इस तरह ने कि सर साडी तां नहीं रही। तो बच्चे तुसी कल्ले नहीं हो, लाइक पूरे वर्ल्ड दे विच कल्ला पंजाब नहीं है, पंजाब दे विच सिर्फ तुसी नहीं हो, लाइक इंटरनेशनल स्टूडेंट्स दुनिया भर तो आते हैं कैनेडा दे विच, तुहाडियां भी PPR रिक्वेस्ट आनगियां जल भी आनिया हुई, क्योंकि बहुत सारे बच्चों दी फाइल्स रुकी हुई ने। मैंने एक यूट्यूब चैनल देखा सी, मैं नेम तो नहीं याद, बट जे मैं मिल गया वो यूट्यूब चैनल तो मैं सुनू लाइक इस वीडियो के डिस्क्रिप्शन के लिंक शेयर कर दूंगा। उन्होंने एक शायद कोई व्हाट्सएप ग्रुप बनाया जिथे वो शेयर करते हैं जो भी बच्चों के क्यूबिक रिलेटेड बच्चे ने उन्होंने PPR रिक्वेस्ट आ रही ने, बहुत अच्छा लगे मैं। काफ़ी बच्चों की PPR रिक्वेस्ट आ रही थी जिन्होंने क्यूबिक के कॉलेज अप्लाई किया हुआ सी, तो अगर मैं यूट्यूब चैनल मिले तो मैं वह लिंक सुनू नीचे डिस्क्रिप्शन के शेयर कर दूंगा जे पॉसिबल हो सकया, बाकी देखना पेगा। तो बाकी या फिर तुम खुद भी यूट्यूब पर सर्च कर सकते। तो ऑडिट्स वगैरह तो ऑलमोस्ट सभी कॉलेज के कंप्लीट हो चुके हैं जिथे तक मैनू इन्फॉर्मेशन है, जिन्हें भी कॉलेज असी कॉन्टैक्ट के टच के तो सारे तो सू पता कि सारे ही ऑडिट्स कंप्लीट हो चुके हैं, सारे ने अपनी रिपोर्ट सबमिट कर दी, तो ज़्यादातर कॉलेज का सब कुछ नॉर्मल है, कोई भी घबराने वाली गल नहीं है। तो PPR रिक्वेस्ट भी आ रही ने ऑल ओवर कैनेडा तो आ रही ने, कोई भी दिक्कत वाली गल नहीं है, तो कोई भी ऐसी गल नहीं। इस समय तो बच्चे जो सोडी अगर PPR रिक्वेस्ट नहीं आ रही तो ये कोई घबराने की गल नहीं है, टाइम वाइज सब बच्चों की आ जाएगियाँ। जो सैकेंड क्वेश्चन बच्चों ने बहुत ज़्यादा पूछा है वो ये कि कैनेडियन गवर्नमेंट ने 31 मार्च तक का टाइम दिता सी, जो भी क्यूबिक दे कॉलेज का CAQ सस्पेंड किए गए सी उन्होंने बारे की डिसीजन लिया गया है। तो बच्चे CAQ तो ऑलरेडी जो सस्पेंशन सीगा वो लिफ्ट ऑफ हो चुके हैं, हुण तुसीं CAQ लै सकते हो, कोई भी प्रॉब्लम नहीं है। थोड़े से चेंजेस हुए हैं, हुण तुहानूं बर्थ सर्टिफिकेट कंपलसरी कर दिया, तो अगर तुहाडा बर्थ सर्टिफिकेट नहीं है तुसीं क्यूबिक लई अपना CAQ अपलाई करना चाहते तो बर्थ सर्टिफिकेट जो है तुहाडा वो कंपलसरी है। बर्थ सर्टिफिकेट दे विच कोई भी एरर वगैरह तो उन्हों लाइक पहला सैट करवा लो फिर अपनी फाइल लगायो, तो CAQ हुण तुसीं लै सकते हो, कोई भी दिक्कत परेशानी वाली गल नहीं है। तो दूजी गल है जो ऑडिट्स वगैरह की रिपोर्ट है, बच्चे पूछ रहे हैं कि वो पब्लिक कद होएगी, कि सारे कॉलेज की जो इन्फॉर्मेशन है भी सारा कुछ सही है, कोई भी दिक्कत परेशानी वाली गल नहीं है, तो उस दे विच हजे कुछ भी क्लैरिटी नहीं है कि ये जो इन्फॉर्मेशन है ऑडिट्स वगैरह की पब्लिक कद होएगी। लेकिन ज़्यादातर कॉलेजेस ने अपनी जो ऑडिट रिपोर्ट्स है वो सबमिट कर दी, तो एकदम नॉर्मल है, रिक्वेस्ट भी आ रही है, एकदम ओके है, कोई दिक्कत वाली गल नहीं है। लेकिन जो ऑडिट रिपोर्ट है वह तो लाइक बच्चे वीज़ा नाल कुछ भी लेना देना नहीं है, बहुत बच्चों के अंदर ये मिसकनसैप्शन है। ऑडिट तो हर साल ही होंगे ने बच्चे, इसका मतलब ये नहीं है कि ऑडिट्स तो बाद ऑडिट्स से कोई गड़बड़ निकले तो सोडा वीज़ा नहीं आएगा,
ਇਹ ਸਭ ਤੋਂ ਵੱਡੀ ਮਿਸਕਨਸੈਪਸ਼ਨ ਪਤਾ ਨਹੀਂ ਲੋਕਾਂ ਨੇ ਕਿਵੇਂ ਬਣਾ ਲਈ ਆਡਿਟਸ ਤਾਂ ਬੱਚੇ ਤੁਸੀਂ ਪਿਛਲੇ 10 ਸਾਲਾਂ ਦੀ ਰਿਪੋਰਟਸ ਚੱਕ ਕੇ ਦੇਖੋ ਆਡਿਟ ਤਾਂ ਹਰੇਕ ਕਾਲਜ ਦਾ ਹੁੰਦਾ ਹਰ ਸਾਲ ਹੁੰਦਾ ਇਹਦੇ ਵਿੱਚ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ ਅਗਰ ਆਡਿਟਸ ਦੇ ਵਿੱਚ ਕੋਈ ਗੜਬੜ ਹੁੰਦੀ ਵੀ ਹੈ ਤਾਂ ਕਾਲਜ ਦਾ ਰਿਲੇਟਡ ਇਸ਼ੂ ਹੈ ਉਹ ਬੱਚੇ ਤੁਹਾਡੇ ਵੀਜ਼ੇ ਰਿਲੇਟਡ ਕੋਈ ਵੀ ਇਸ਼ੂ ਨਹੀਂ ਹੈ ਅਗਰ ਤੁਹਾਡੀ ਫਾਈਲ ਓਕੇ ਹੈ ਤਾਂ ਤੁਹਾਡਾ ਵੀਜ਼ਾ ਆਏਗਾ ਅਗਰ ਤੁਹਾਡੀ ਫਾਈਲ ਦੇ ਵਿੱਚ ਕੋਈ ਇਸ਼ੂ ਹੈ ਤੁਹਾਡਾ ਵੀਜ਼ਾ ਨਹੀਂ ਆਏਗਾ ਦੈਟਸ ਇਟ ਇਹਦਾ ਮਤਲਬ ਇਹ ਨਹੀਂ ਹੈ ਕਿ ਕਾਲਜ ਦੇ ਆਡਿਟਸ ਚੱਲ ਰਹੇ ਤਾਂ ਤੁਹਾਡੀ PPR ਰਿਕੁਐਸਟ ਨਹੀਂ ਆਏਗੀ ਇਸ ਤਰ੍ਹਾਂ ਦਾ ਕੁਛ ਨਹੀਂ ਹੈ ਤਾਂ ਇਹ ਆਪਣੇ ਮਨ ਦੇ ਵਿੱਚੋਂ ਦਿੱਕਤ ਆਪਣੇ ਮਨ ਦੇ ਵਿੱਚੋਂ ਲਾਈਕ ਜੋ ਇਹ ਡਾਊਟ ਹੈ ਉਹ ਕੱਢ ਦਿਉ ਕੋਈ ਵੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ ਲੇਕਿਨ ਅਗਰ ਜੋ ਅਗਰ ਮੈਂ ਗੱਲ ਕਰਾਂ ਕਿ ਆਡਿਟ ਰਿਪੋਰਟਸ ਪਬਲਿਕ ਕਦੋਂ ਹੋਣਗੀਆਂ ਤਾਂ ਹੋ ਸਕਦਾ 31 March ਤੱਕ ਕੋਈ ਨਾ ਕੋਈ ਜੋ ਤੁਹਾਨੂੰ ਇਨਫੋਰਮੇਸ਼ਨ ਹੈ ਉਹ ਟਵੀਟ ਦੇ ਥਰੂ ਮਿਲ ਜਾਵੇ ਜਾਂ ਫਿਰ ਕੁਛ ਵੀ ਲਾਈਕ ਇਨਫੋਰਮੇਸ਼ਨ ਕੈਨੇਡੀਅਨ ਗਵਰਨਮੈਂਟ ਜਾਂ IRCC ਤੁਹਾਨੂੰ ਪ੍ਰੋਵਾਈਡ ਕਰਦੇ ਜੈਸੀ ਕੋਈ ਵੀ ਅਪਡੇਟ ਆਉਂਦੀ ਹੈ ਤਾਂ ਤੁਸੀਂ ਸਾਨੂੰ ਫੇਸਬੁੱਕ ਇੰਸਟਾਗ੍ਰਾਮ ਅਤੇ ਯੂਟਿਊਬ ਦੇ ਵੀ ਕਮਿਊਨਿਟੀ ਸੈਕਸ਼ਨ 'ਚ ਜੁਆਇਨ ਕਰ ਸਕਦੇ ਹੋ ਉੱਥੇ ਜੋ ਵੀ ਇਨਫੋਰਮੇਸ਼ਨ ਆਉਂਦੀ ਹੈ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਏਗੀ ਕੋਈ ਵੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ ਤਾਂ ਮੇਕ ਸ਼ੋਰ ਤੁਸੀਂ ਸਾਨੂੰ ਫੇਸਬੁੱਕ ਇੰਸਟਾਗ੍ਰਾਮ ਅਤੇ ਟਵਿੱਟਰ ਪਲੱਸ ਯੂਟਿਊਬ ਕਮਿਊਨਿਟੀ ਸੈਕਸ਼ਨ ਦੇ ਵਿੱਚ ਵੀ ਫੋਲੋ ਕਰ ਲਓ ਤਾਂ ਬੱਚਿਓ ਕੋਈ ਵੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ ਤੁਹਾਡੀ ਫਾਈਲ ਅਗਰ ਕਿਊਬਿਕ ਦੇ ਵਿੱਚ ਲੱਗੀ ਹੈ ਕਿਸੇ ਵੀ ਕਾਲਜ ਦੇ ਵਿੱਚ ਲੱਗੀ ਹੈ ਅਗਰ ਉਸਦਾ ਆਡਿਟ ਚੱਲ ਰਿਹਾ ਨਹੀਂ ਚੱਲ ਰਿਹਾ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ ਤੁਹਾਡੀਆਂ PPR ਦੀ ਰਿਕੁਐਸਟ ਸੀਗੀਆਂ ਥੋੜ੍ਹੀਆਂ ਸਲੋਅ ਸੀਗੀਆਂ ਪਰੇਸ਼ਾਨੀ ਵਾਲੀ ਗੱਲ ਸੀ ਕਿ ਉਹ ਸਸਪੈਂਡ ਹੋਇਆ ਫਿਰ ਥੋੜ੍ਹੇ ਬਹੁਤ ਇਸ਼ੂਜ਼ ਹੋਏ ਫਿਰ ਕਾਲਜ ਦੇ ਆਡਿਟਸ ਵਗੈਰਾ ਸੀਗੇ ਇਹਦੇ ਕਰਕੇ ਥੋੜ੍ਹੀ ਬਹੁਤ ਦਿੱਕਤ ਹੋਈ ਹੈ ਜੋ ਕਿ ਪਹਿਲਾਂ ਨੋਰਮਲ ਜੋ ਟਾਈਮਲਾਈਨ ਸੀ ਉਸ ਤੋਂ ਥੋੜ੍ਹਾ ਹਟ ਕੇ ਕੰਮ ਹੋ ਗਿਆ ਇਸ ਕਰਕੇ ਥੋੜ੍ਹੀ ਦਿੱਕਤ ਪਰੇਸ਼ਾਨੀ ਆਈ ਹੈ ਲੇਕਿਨ ਹੁਣ PPR ਰਿਕੁਐਸਟ ਵੀ ਆ ਰਹੀਆਂ ਨੇ ਬਹੁਤ ਸਾਰੇ ਤੁਸੀਂ ਯੂਟਿਊਬ 'ਤੇ ਅਗਰ ਸਰਚ ਕਰੋਗੇ ਨਾ ਤਾਂ ਬਹੁਤ ਸਾਰੇ ਤੁਹਾਨੂੰ ਗਰੁੱਪਸ ਮਿਲ ਜਾਣਗੇ ਜਿੱਥੇ ਬਹੁਤ ਸਾਰੇ ਬੱਚਿਆਂ ਨੇ ਪਾਇਆ ਕਿ ਹਾਂ ਮੈਨੇ ਫੈਬ ਦੇ ਵਿੱਚ ਫਾਈਲ ਆਈ ਸੀ ਮਾਰਚ ਦੇ ਵਿੱਚ ਫਾਈਲ ਆਈ ਸੀ ਕਈ ਬੱਚਿਆਂ ਦੇ ਅਪ੍ਰੈਲ ਵਾਲਿਆਂ ਦੇ ਵੀ ਆ ਰਹੇ ਨੇ ਵੀਜ਼ੇ ਤਾਂ ਉਹ ਜੋ ਅਪ੍ਰੈਲ 2020 ਦੀ ਗੱਲ ਕਰ ਰਹੇ ਹਾਂ ਮਾਰਚ ਫੈਬ ਅਪ੍ਰੈਲ 2021 ਦੀ ਗੱਲ ਨਹੀਂ ਕਰ ਰਹੇ ਜੋ ਬੱਚਿਆਂ ਨੇ ਲਗਾਈਆਂ ਸੀਗੀਆਂ ਲੋਕਡਾਊਨ ਤੋਂ ਬਾਅਦ ਜੋ ਫਾਈਲਸ ਰੁਕੀਆਂ ਹੋਈਆਂ ਸੀ ਉਹ ਸਾਰੀਆਂ ਹੌਲੀ ਹੌਲੀ ਚੱਲ ਰਹੀਆਂ ਨੇ ਈਵਨ ਕਿ ਬੱਚੇ ਗੱਲ ਇਹ ਵੀ ਹੈ ਕਿ PPR ਰਿਕੁਐਸਟ ਸਲੋਅ ਕਿਉਂ ਆ ਰਹੀਆਂ ਨੇ ਉਹਦਾ ਰੀਜ਼ਨ ਇਹ ਹੈ ਵੀ ਹੌਲੀ ਹੌਲੀ ਉਹਨਾਂ ਦਾ ਜੋ ਸਟਾਫ ਹੈ ਉਹ ਇੰਪਰੂਵ ਕਰ ਰਹੇ ਨੇ IRCC ਤਾਂ ਵੀਜ਼ਾ ਦੀ ਜੋ ਲਾਈਕ ਗ੍ਰਾਂਟੇਸ਼ਨ ਹੈ ਉਹ ਵੀ ਹੌਲੀ ਹੌਲੀ ਜ਼ਿਆਦਾ ਸਪੀਡ ਫੜੇਗੀ ਤਾਂ ਇੱਕਦਮ ਤਾਂ ਨਹੀਂ ਹੈਗਾ ਕਿ ਇੱਕਦਮ ਸੇ ਤੋਂ ਹਰੇਕ ਬੱਚੇ ਦੀ PPR ਰਿਕੁਐਸਟ ਆਉਣ ਲੱਗ ਜਾਏਗੀ ਟਾਈਮ ਲੱਗੇਗਾ ਟਾਈਮਲੀ ਪ੍ਰੋਸੈਸ ਹੈ ਟਾਈਮ ਲੱਗੇਗਾ ਤਾਂ 31 March ਤੱਕ ਤੁਸੀਂ ਵੇਟ ਕਰ ਸਕਦੇ ਹੋ ਜੋ ਵੀ ਲਾਈਕ ਕਾਲਜ ਰਿਲੇਟਡ ਇਸ਼ੂ ਸੀਗੇ ਉਹ ਵੀ ਸੋਰਟ ਆਫ ਹੋ ਜਾਣਗੇ ਕੋਈ ਨਾ ਕੋਈ ਇਨਫੋਰਮੇਸ਼ਨ ਮਿਲ ਜਾਏਗੀ ਜੋ ਵੀ ਇਨਫੋਰਮੇਸ਼ਨ ਹੋਏਗੀ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਾਂਗੇ ਤਾਂ PPR ਰਿਕੁਐਸਟ ਆ ਰਹੀਆਂ ਨੇ ਇਹਦੇ ਵਿੱਚ ਕੋਈ ਡਾਊਟ ਨਹੀਂ ਹੈ ਤੁਸੀਂ ਯੂਟਿਊਬ 'ਤੇ ਬਹੁਤ ਸਾਰੇ ਤੁਹਾਨੂੰ ਗਰੁੱਪਸ ਮਿਲ ਜਾਣਗੇ ਉਹਦੇ ਤੁਹਾਨੂੰ ਜੁਆਇਨ ਕਰਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਬਹੁਤ ਸਾਰੇ ਬੱਚਿਆਂ ਦੀਆਂ ਲਾਈਕ PPR ਰਿਕੁਐਸਟ ਆ ਰਹੀਆਂ ਨੇ ਅਤੇ ਅਗਰ ਤੁਸੀਂ ਵੀ ਆਪਣੀ ਫਾਈਲ ਲਗਾਈ ਹੋਈ ਹੈ ਤੁਹਾਡਾ EIP ਆਇਆ ਹੋਇਆ ਬਟ ਤੁਹਾਡਾ ਡਿਸੀਜ਼ਨ ਨਹੀਂ ਆਇਆ ਤੁਸੀਂ ਸਟੱਡੀ ਆਪਣੀ ਕੰਟੀਨਿਊ ਰੱਖੋ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ ਤੁਹਾਨੂੰ ਘਬਰਾਉਣ ਦੀ ਗੱਲ ਨਹੀਂ ਹੈ ਮਾਰਚ ਐਂਡ ਤੱਕ ਸਾਰਾ ਕੁਝ ਕਲੀਅਰ ਹੋ ਜਾਏਗਾ ਜੋ ਕਿ ਮੈਂ ਪਹਿਲਾਂ ਵੀ ਆਪਣੀ 2 ਵੀਡੀਓਜ਼ ਦੇ ਵਿੱਚ ਕਹਿ ਚੁੱਕਿਆ ਬੱਚੇ ਬਸ ਸਬਰ ਕਰੋ ਹਰੇਕ ਦਾ ਆ ਰਿਹਾ ਦੇਖੋ ਟਾਈਮ ਇਸ ਸਮੇਂ ਆਪਾਂ ਕਹਿ ਸਕਦੇ ਵੀ ਟਾਈਮ ਥੋੜ੍ਹਾ ਜਿਹਾ ਸਹੀ ਨਹੀਂ ਚੱਲ ਰਿਹਾ ਸੀਗਾ ਕਿਸੇ ਵੀ ਕੰਟਰੀ ਲਈ ਤਾਂ ਹਰੇਕ ਕੰਟਰੀ ਨੂੰ ਦਿੱਕਤ ਪਰੇਸ਼ਾਨੀ ਹੋਈਆਂ ਨੇ ਆਪਣੀ ਖੁਦ ਦੀ ਕੰਟਰੀ ਇੰਡੀਆ 'ਚ ਵੀ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਬੁਰਾ ਹਾਲ ਹੋਇਆ ਤਾਂ ਹਰੇਕ ਕੰਟਰੀ ਦਾ ਹੋਇਆ ਤਾਂ ਥੋੜ੍ਹਾ ਜਿਹਾ ਸਿਸਟਮ ਤਾਂ ਹਰੇਕ ਕੰਟਰੀ ਦਾ ਲਾਈਕ ਖਰਾਬ ਹੋਇਆ ਲੇਕਿਨ ਫਿਰ ਵੀ ਤੁਸੀਂ ਇਹ ਦੇਖੋ ਕਿ ਕੈਨੇਡਾ ਨੇ ਸਟੂਡੈਂਟਸ ਦੀ ਕਿੰਨੀ ਹੈਲਪ ਕੀਤੀ ਹੈ ਇਸ ਕੋਵਿਡ ਦੇ ਪੀਰੀਅਡ ਦੇ ਦੌਰਾਨ ਵੀ ਕੋਈ ਵੀ ਤੁਹਾਨੂੰ ਇਸ ਤਰ੍ਹਾਂ ਨਹੀਂ ਹੋਇਆ ਕਿ ਜਿਵੇਂ ਆਸਟ੍ਰੇਲੀਆ UK ਦਾ ਇੱਕਦਮ ਸਿਸਟਮ ਹੀ ਬੈਨ ਕਰਤਾ ਸੀ ਉਸ ਤਰ੍ਹਾਂ ਲਾਈਕ ਕੈਨੇਡਾ ਨੇ ਨਹੀਂ ਕੀਤਾ ਕੈਨੇਡੀਅਨ ਗਵਰਨਮੈਂਟ ਜੋ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ ਬਹੁਤ ਲਾਈਕ ਸੈਂਸਿਟਿਵ ਹੈ ਉਹ ਕਦੇ ਵੀ ਤੁਹਾਡਾ ਲੋਸ ਨਹੀਂ ਹੋਣ ਦੇਗੀ ਤਾਂ ਇਹੋ ਜਿਹੇ ਬੱਚੇ ਨੇ ਜੋ ਮੈਂ ਤਾਂ ਪੁੱਛ ਰਿਹਾ ਕਿ ਸਰ ਕਿਤੇ ਕਾਲਜਿਸ ਤਾਂ ਨਹੀਂ ਬੰਦ ਹੋ ਜਾਣਗੇ ਬੱਚੇ ਇਹੋ ਜਿਹੀ ਕੋਈ ਗੱਲ ਨਹੀਂ ਹੈ DLI ਅਪਰੂਵਡ ਕਾਲਜਿਸ ਨੇ ਜਿੱਥੇ ਵੀ ਤੁਹਾਨੂੰ ਫਾਈਲ ਲਗਾਈ ਹੈ ਇਸ ਤਰ੍ਹਾਂ ਬੰਦ ਨਹੀਂ ਹੋਣਗੇ ਕਾਲਜਿਸ ਕੋਈ ਇਹੋ ਜਿਹੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ ਬਹੁਤ ਸਾਰੇ ਬੱਚਿਆਂ ਦੇ ਮਨ ਦੇ ਵਿੱਚ ਇਹ ਡਾਊਟ ਹੈ ਕਿ ਸਰ ਸਾਡੇ ਪੈਸੇ ਫੀਸ ਭਰੀ ਹੋਈ ਹੈ ਕਿਤੇ ਉਹ ਰਿਫੰਡ ਨਾ ਆਵੇ ਇਹ ਕੁਛ ਨਾ ਹੋ ਜਾਵੇ ਇਹੋ ਜਿਹਾ ਕੁਛ ਨਹੀਂ ਆਡਿਟ ਦੇ ਦੌਰਾਨ ਥੋੜ੍ਹੇ ਬਹੁਤ ਅਕਾਊਂਟਸ ਵਗੈਰਾ ਦੇ ਥੋੜ੍ਹਾ ਬਹੁਤ ਇਸ਼ੂ ਹੁੰਦਾ ਉਸ ਕਰਕੇ ਤੁਹਾਨੂੰ ਅਗਰ ਫੀਸ ਰਿਫੰਡ ਕਰਾਉਣੀ ਹੈ ਉਹਦੇ 'ਚ ਵੀ ਥੋੜ੍ਹਾ ਬਹੁਤ ਡਿਲੇ ਹੋ ਗਿਆ ਇਹੋ ਜਿਹੀ ਕੋਈ ਲਾਈਕ ਤੁਹਾਨੂੰ ਇਸ ਤਰ੍ਹਾਂ ਨਹੀਂ ਹੈ ਕਿ ਤੁਹਾਡੀ ਫੀਸ ਹੀ ਨਹੀਂ ਵਾਪਸ ਆਏਗੀ ਕਿਉਂਕਿ ਬਹੁਤ ਸਾਰੇ ਬੱਚੇ ਕਹਿ ਰਹੇ ਨੇ ਸਰ ਅਸੀਂ ਫੀਸ ਰਿਫੰਡ ਲਈ ਪਾਈ ਹੋਈ ਸੀ ਰਿਕੁਐਸਟ ਸਾਡੀ ਫੀਸ ਨਹੀਂ ਅਜੇ ਤੱਕ ਆ ਰਹੀ ਤਾਂ ਥੋੜ੍ਹਾ ਜਿਹਾ ਸਿਸਟਮ ਹੈ ਡਿਲੇ ਹੈ ਲੇਕਿਨ ਫੀਸ ਤੁਹਾਡੀ 100% ਵਾਪਸ ਆ ਜਾਏਗੀ ਕੋਈ ਵੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ ਅਤੇ ਜੇਕਰ ਤੁਸੀਂ ਆਪਣੀ ਫਾਈਲ ਸਾਡੇ ਨਾਲ ਕੰਸਲਟ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਵਟਸਐਪ ਕਰ ਸਕਦੇ ਹੋ ਕਾਲ ਕਰ ਸਕਦੇ ਹੋ ਜਾਂ ਫਿਰ ਸਾਨੂੰ ਈਮੇਲ ਕਰ ਸਕਦੇ ਹੋ ਜਾਂ ਫਿਰ ਸਾਡੀ ਵੈਬਸਾਈਟ 'ਤੇ ਜਾ ਕੇ ਵੀ ਆਪਣੀ ਫਾਈਲ ਜੋ ਹੈ ਉਹ ਸਾਡੇ ਕੋਲ ਸਬਮਿਟ ਕਰ ਸਕਦੇ ਹੋ ਅਸੀਂ ਅਸੈਸ ਕਰਕੇ ਤੁਹਾਡੇ ਲਈ ਜੋ ਵੀ ਆਪਸ਼ਨਸ ਬੈਸਟ ਹੋਣਗੇ ਉਹ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਜੇਕਰ ਤੁਸੀਂ ਅੱਗੇ ਕੰਟੀਨਿਊ ਕਰਨਾ ਚਾਹੁੰਦੇ ਤਾਂ ਸਾਡੀ ਪ੍ਰੋਸੈਸਿੰਗ ਫੀਸ ਪੇ ਕਰਕੇ ਤੁਸੀਂ ਸਾਡੇ ਨਾਲ ਆਪਣੀ ਫਾਈਲ ਜੋ ਹੈ ਉਹ ਕੰਟੀਨਿਊ ਕਰ ਸਕਦੇ ਹੋ ਤਾਂ ਦੋਸਤੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਵਿੱਚ ਕਿਊਬਿਕ